मुद्दा नशा तस्करी का। नशा तस्करी नू नथ पाउण दी लई उठी आवाज़ नू दबण दा भी है। नाल ही गल करांगे परविंदर सिंह झोटे दी ते उसदे साथियां दी। विटी गई मुहिम दे विच कौन कौन रोड़ा बनिया, कौन कौन रोड़ा बन रहा है, आखिरकार छत्रछाया किस दी है, नशा तस्करां नू बचाउण दे लई कौन पैरवाई कर रहा है, कौन उत्ते हथ धर रहा, खास करके मैडिकल स्टोरां ते विकदे नशीलियां गोलियां दे नशे नू रोकण दे लई, चिट्टे दी तस्करी नू रोकण दे लई नशियां दे खिलाफ विड्डी गई मुहिम जिहड़ी कि मानसा दे विच शुरू होई है। इस तों पहलां कई थावां ते लोकां ने पिंडां च पहरे भी लाए, पर हुण इक एक्सकलूसिव गल्लबात तुहाडे नाल सांझी करांगे। मानसा SSP डॉक्टर नानक सिंह ते परविंदर सिंह झोटा ते उसदा साथी अमन पटवारी, जदों SSP उहनां नू बुलाउंदे ने दफ्तर दे विच बैठ के गल्लबात हुंदी है तां इह कहा गया, दोष इह लगे ने हुण कि SSP मानसा ने सीधा ही यह कह दिता परविंदर सिंह झोटा नूं कि तुसीं जिहड़ियां गल्लां कीतियां ने, जिहड़ी कारवाई विधी है यह बंद कर दिओ। यह गल्लां वीडियो के रूप में भी वायरल हो रही ने। परविंदर सिंह झोटा खुद दस रहा कि मैनूं डॉक्टर नानक सिंह SSP मानसा की हदायतां दिंदे रहे, और उसका साथी जिहड़ा चश्मदीद गवाह है इस सारी गल्लबात का, उस दे नाल साडी गल्लबात हुई है। अमन पटवारी की कह रहा है, कल्ली कल्ली गल तुहाडे नाल सांझी करांगे। परविंदर सिंह झोटे ने शुरुआत किवें कीती, उसके साथियों नूं किवें निशाने दे उत्ते लिया गया, और खास करके मैडिकल स्टोर एक अश्विनी कुमार नामक जिस दे गल विच छित्रां दे हार तक पाए गए, उसका कहना सी जिहड़े नशियां दे खिलाफ मुहिम चलाउण वाले कि असीं आकी इन्ने चुके सी, साडे आसे पासे दे नौजवान दोस्त मित्रां दे विचों टोलियां दे विचों मुंडे मर रहे सी, तां लोक अक गए। मोतबार सज्जनां दे नाल मिल के असीं पूरी वीडियोग्राफी भी कीती है, जिस दे विच साफ दिखाई दे रहा है कि किवें छोटे छोटे बच्चे, स्कूली बच्चे आ जिहड़े ओह मैडिकल स्टोरां दे उत्ते वरते जा रहे आ, ओह नशे सप्लाई करदे ने, गोलियां सप्लाई करदे ने। इह तां सिर्फ इक घटना सी नशे सप्लाई गोलियां करन दी, इस तों इलावा चिट्टा भी इसे तरां सप्लाई हुंदा, इस गल दे खदशे ने। जेकर जांच तह तक होवे तां काफ़ी कुछ परदे चुके जा सकदे ने। अमन पटवारी ने डॉक्टर नानक सिंह SSP मानसा ते परविंदर सिंह झोटा दे विचाले होई सारी गल्लबात नूं हुण साडे नाल सांझा कीता है। असीं कोशिश कीती उहनां नाल गल्लबात करन दी, हालांकि कोशिश यह भी करांगे असीं कि डॉक्टर नानक सिंह SSP मानसा की कह रहे ने। पहलां सब तो पहलां गल तुहाडे नाल सांझी करदे आं, अमन पटवारी ने जिहड़ियां गल्लां साडे नाल सांझियां कीतियां ने, जदों उस गल्लां सुणदे आं ते हैरानी हुंदी है कि किवें इस तरह के वड्डे सवाल उठ रहे ने, जिन्हां ने राखी करनी है वह राखी करन दी बजाए किसी होर पासे तोरन दीआं सलाहां ते ने, स्कीमां दे उत्ते ने। इस तरह दीआं गल्लां जदों उठदीआं ने फिर बगावत भी लोकां दे विच आउणी सुभाविक है। पक्का मोर्चा लग्या होया परविंदर सिंह झोटे दे हक विच। पहलां गल्लबात उह तुहाडे नाल सांझी करदे आं जिहड़ा कि परविंदर सिंह झोटा दा बिल्कुल करीबी साथी है, जिहड़ा उस नशियां दी मुहिम दे खिलाफ डटिया होया है, अमन पटवारी। उह की कह रहा, सारी गल्लबात सुणो। अमन जी, मैनूं सारी गल्लबात दसो कि जदों तुसीं मुहिम भी वेढ लई परविंदर सिंह झोटा, ते तुसीं तुहानूं SSP साहब ने सद भी लिया कि आओ इत्थे मिलिए, तुसीं जदों इक मैडिकल स्टोर वाले मालक दे छित्रां दे हार पाए, ਉਹ ਸਾਰੀ ਘਟਨਾ ਪਹਿਲਾਂ ਮੈਨੂੰ ਥੋੜੀ ਵਿਸਥਾਰ ਨਾਲ ਦੱਸੋ, ਉਸ ਤੋਂ ਬਾਅਦ SSP ਸਾਹਿਬ ਦੇ ਦਫ਼ਤਰ ਕੀ ਕੀ ਗੱਲਾਂ ਬਾਤਾਂ ਹੋਈਆਂ। ਠੀਕ ਹੈ ਜੀ, ਪਹਿਲੀ ਗੱਲ ਤਾਂ ਜੀ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਪਹਿਲੀ ਗੱਲ ਇਹ ਹੈ ਜੀ, ਛਿੱਤਰਾਂ ਦੇ ਹਾਰ ਜੋ ਪਾਏ ਨੇ, ਚਲੋ ਉਹ ਕੀ ਆ, ਉਹ ਆਪਾਂ ਕਿਸੇ ਇੱਕ ਬੰਦੇ ਦਾ ਪਰਸਨਲੀ ਨਾਂ ਨਹੀਂ ਲੈ ਸਕਦੇ ਵੀ ਉਹਨੇ ਪਾਇਆ ਜਾਂ ਉਹਨੇ ਪਾਇਆ, ਕਿਉਂਕਿ ਇਹ ਕੀ ਆ, ਇਹਨਾਂ ਤੋਂ ਵੀਰ ਜੀ ਲੋਕ ਨਸ਼ਾ ਖਾ ਖਾ ਮਰਦੇ ਨੇ, ਲੋਕਾਂ ਦੇ ਜਵਾਕ ਜੀ। ਉਹ ਜਦੋਂ ਕੋਈ ਇਹੋ ਜਿਹਾ ਵਿਅਕਤੀ ਫੜਿਆ ਜਾਂਦਾ ਤਾਂ ਸ਼ਹਿਰ ਵਾਸੀ ਇਕੱਠੇ ਹੋ ਕੇ ਉਹਨਾਂ ਦਾ ਗੁੱਸਾ, ਉਹਨਾਂ ਦੇ ਮਨ ਦੇ ਬਲਬਲੇ ਫਿਰ ਇਸੇ ਰੂਪ 'ਚ ਹੀ ਨਿਕਲਦੇ ਨੇ। ਠੀਕ ਹੈ, ਤਾਂ ਉਹ ਹਜੂਮ 'ਚੋਂ ਆਪਾਂ ਹੁਣ ਉੱਥੇ ਜੀ ਘੱਟੋ ਘੱਟ 500 ਬੰਦਾ ਸੀ ਜੀ। ਠੀਕ ਹੈ, 500 ਬੰਦਿਆਂ ਨੇ ਕਰ ਦਿਓ FIR, 500 ਬੰਦੇ ਕਿਹਦਾ ਤੁਸੀਂ ਲੱਭੋਗੇ ਕਿਹਦਾ। ਹੁਣ ਇਹਨਾਂ ਨੂੰ ਪਤਾ ਵੀ ਇਹਨਾਂ ਇਹ ਬੰਦੇ ਮੈਂ ਮਚਲਾ ਰਹੇ ਨੇ ਇੱਕ ਉਸ ਚੀਜ਼ ਲਈ, ਸਾਨੂੰ ਬਦਨਾਮ ਕਰਨ ਲਈ ਜਾਂ ਸਾਨੂੰ ਢਾਲ ਲਾਉਣ ਲਈ ਇਹਨਾਂ ਨੇ ਕਹਿ ਤਾ ਵੀ ਹਾਂਜੀ ਇਹਨਾਂ ਨੇ ਛਿੱਤਰਾਂ ਦੇ ਹਾਰ ਪਾਏ ਨੇ। ਤੇ ਚਲੋ ਜੇ ਪਾਏ ਵੀ ਨੇ ਤਾਂ ਹੋਰ ਇਹਨਾਂ ਦੇ ਕਿਹੜੇ ਹਾਰ ਪੈਣ ਜੀ, ਇਹ ਦੱਸੋ। ਸਾਡੇ ਜਵਾਕ ਮਰ ਗਏ, ਸਾਡੇ ਨਾਲ ਦੇ 3-4 ਮੁੰਡੇ ਮਰ ਗਏ, ਤੇ ਰੋਜ਼ ਮੁੰਡੇ ਮਰ ਰਹੇ ਨੇ, ਫਿਰ ਹੋਰ ਇਹਨਾਂ ਦੇ ਅਸੀਂ ਹਾਰ ਪਾਈਏ। ਮਤਲਬ ਕਹਿਣ ਦਾ ਵੀ ਜਿਸ ਤਰ੍ਹਾਂ ਦੀ ਸਰਕਾਰਾਂ ਦਾ ਕੰਮ ਕਰਦੇ ਨੇ, ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸੀ, ਉਸ ਦੇ ਵਿੱਚ ਰੋਹ ਨਿਕਲਿਆ। ਹਾਂਜੀ, ਤੇ ਮੈਨੂੰ ਹੁਣ ਅਗਲੀ ਗੱਲ ਇਹ ਦੱਸੋ ਕਿ ਜਦੋਂ ਤੋਂ ਇਹ ਸਾਰੀ ਘਟਨਾਕ੍ਰਮ ਵਾਪਰ ਗਿਆ, ਪੁਲਿਸ ਸਟੇਸ਼ਨ ਤੱਕ ਗੱਲਬਾਤ ਪਹੁੰਚ ਗਈ, ਤੁਸੀਂ ਪੁਲਿਸ ਦੇ ਹਵਾਲੇ ਵੀ ਉਹ ਬੰਦਾ ਕਰਤਾ, ਉਹ ਜਿਹੜਾ ਮੈਡੀਕਲ ਸਟੋਰ ਮਾਲਕ ਸੀ ਉਸਦਾ ਨਾਮ ਕੀ ਸੀ? ਉਹਦਾ ਨਾਮ ਅਸ਼ਵਨੀ ਕੁਮਾਰ ਸੀਗਾ ਜੀ। ਅਸ਼ਵਨੀ ਕੁਮਾਰ ਨੂੰ ਜਦੋਂ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਅੱਗੇ ਕੀ ਹੋਇਆ? ਅੱਗੇ ਕੀ ਹੋਇਆ ਜੀ, ਉਹਨੂੰ ਰਾਤੋ ਰਾਤ ਇਹਨਾਂ ਨੇ, ਪਤਾ ਨੀ ਇਹਨਾਂ ਦਾ ਹੁਣ ਰੱਬ ਜਾਣੇ ਇਹਨਾਂ ਨੇ ਕਿਵੇਂ ਉਹਦੇ ਨਾਲ ਕੀਤੀ ਆ। ਕਹਿੰਦੇ ਜੀ NDPS ਨੀ ਆਉਂਦੇ,
ਉਹ ਤਾਂ ਜੀ ਸਵੇਰ ਨੂੰ ਦੁਕਾਨ ਖੋਲੀ ਬੈਠਾ ਸੀ ਆਪਣੀ ਦੁਬਾਰਾ ਜੀ, ਦੁਬਾਰਾ ਨਸ਼ੇ ਵੇਚਣ ਲਈ ਉਹ ਰੈਡੀ ਸੀ ਸਵੇਰੇ ਜੀ। ਹਾਂਜੀ ਹਾਂ, ਤੇ ਉਦੋਂ ਬਾਅਦ ਉਹਨੂੰ ਤਾਂ ਰੈਡੀ ਕਰਕੇ ਦੁਕਾਨ ਤੇ ਬੈਠਾ ਤਾ ਵੀ ਤੂੰ ਤਾਂ ਵੇਚ ਨਜ਼ਾਰੇ ਨਾਲ, ਅਸੀਂ ਕੋਈ ਕਾਰਵਾਈ ਨੀ ਕਰਦੇ ਹਨਾ ਜੋ ਵੀ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਐਸ ਐਸ ਪੀ ਸਾਹਿਬ ਨੇ ਚਲੋ ਸਾਨੂੰ ਕੀਤਾ ਕਿ ਤੁਸੀਂ ਆ ਕੇ ਜਾਓ ਸਾਡੇ ਕੋਲੇ। ਇਹ ਕਿਹਦੇ ਹੱਥ ਸੁਨੇਹਾ ਘੱਲਿਆ ਸੀ ਕਿ ਫੋਨ ਆਇਆ ਸੀ ਤੁਹਾਨੂੰ? ਨਹੀਂ ਇਹ ਫੋਨ ਹੀ ਆਉਂਦਾ ਜੀ, ਪਰਮਿੰਦਰ ਬਾਈ ਨੂੰ ਫੋਨ ਆਇਆ ਜੀ ਵੀ ਤੁਸੀਂ ਪਰਮਿੰਦਰ ਨੂੰ ਬੁਲਾਇਆ ਸੀ ਜੀ, ਤੇ ਕਹਿੰਦੇ ਵੀ ਤੁਸੀਂ ਆ ਕੇ ਜਾਓ ਦਫ਼ਤਰ ਵੀ ਗੱਲ ਕਰਨੀ ਆ ਕੋਈ ਕਿਸੇ ਵਿਸ਼ੇ ਤੇ ਜੀ। ਤੇ ਚਲੋ ਮੈਂ ਨਾਲ ਸੀ ਪਰਮਿੰਦਰ ਬਾਈ ਦੇ ਹਨਾ, ਤਾਂ ਅਸੀਂ ਦੋਨੇ ਗਏ ਤਾਂ ਉੱਥੇ ਫਿਰ ਐਸ ਐਸ ਪੀ ਸਾਹਿਬ ਨੇ ਸਿੱਧੀ ਇਹੀ ਗੱਲ ਕਹੀ ਆ ਜੀ, ਕਹਿੰਦਾ ਵੀ ਛੋਟੇ ਤੂੰ ਇਹ ਕੰਮ ਬੰਦ ਕਰ ਦੇ ਜੀ। ਠੀਕ ਹੈ, ਤਾਂ ਅੱਗੋਂ ਛੋਟੇ ਨੇ ਇਹੀ ਗੱਲ ਕਹੀ, ਕਹਿੰਦਾ ਜੀ ਕੋਈ ਪ੍ਰੋਬਲਮ ਨੀ ਮੈਂ ਹੁਣੇ ਬੰਦ ਕਰਦਾ ਨਾ, ਪਰ ਕਹਿੰਦਾ ਤੁਸੀਂ ਸ਼ੁਰੂ ਕਰੋ। ਉੱਥੇ ਵੇਰਵੇ ਨਾਲ ਗੱਲ ਹੋਈ ਕਿ ਕਿਹੜੇ ਕੰਮ ਦੀ ਗੱਲ ਕਹੀ ਜਾ ਰਹੀ ਸੀ ਕਿ ਕਿਸੇ ਦੇ ਛੇਤਰਾਂ ਦੇ ਹਾਰ ਨਹੀਂ ਪਾਉਣਾ, ਇਹ ਕੰਮ ਬੰਦ ਕਰ ਦਿਓ ਜਾਂ ਨਸ਼ੇ ਦੇ ਖਿਲਾਫ ਜਿਹੜਾ ਵੀ ਕੰਮ ਤੁਸੀਂ ਕਰ ਰਹੇ ਹੋ? ਉਹਨਾਂ ਦਾ ਕਹਿਣਾ ਸੀ ਜੋ ਵੀ ਕੰਮ ਤੁਸੀਂ ਕਰ ਰਹੇ ਹੋ, ਇਹ ਵਰਡਿੰਗ ਸੀ ਉਹਨਾਂ ਦੀ, ਜੋ ਕੰਮ ਤੁਸੀਂ ਕਰ ਰਹੇ ਹੋ ਸਾਰਾ ਕੰਮ ਬੰਦ ਕਰ ਦੋ ਇੱਥੇ, ਜੋ ਕਰ ਲਿਆ ਬਹੁਤ ਆ, ਅਸੀਂ ਆਪੇ ਦੇਖਾਂਗੇ, ਸਾਡੀ ਜ਼ਿੰਮੇਵਾਰੀ ਆ, ਅਸੀਂ ਕਰਾਂਗੇ। ਤਾਂ ਪਰਮਿੰਦਰ ਨੇ ਇਹੀ ਜਵਾਬ ਦਿੱਤਾ ਕਿ ਕੋਈ ਗੱਲ ਨੀ ਵੀ ਤੁਸੀਂ ਸ਼ੁਰੂ ਕਰ ਦੋ, ਮੈਂ ਕੰਮ ਇਹ ਬੰਦ ਕਰ ਦੂ, ਵੀ ਮੈਨੂੰ ਤਾਂ ਲੋੜ ਹੀ ਨੀ ਜੇ ਤੁਸੀਂ ਸ਼ੁਰੂ ਕਰ ਦੋਗੇ ਹਨਾ। ਤਾਂ ਉਹ ਕਹਿੰਦੇ ਵੀ ਅਸੀਂ ਸ਼ੁਰੂ ਕਰੀਏ ਚਾਹੇ ਨਾ ਕਰੀਏ, ਪਰ ਤੂੰ ਬੰਦ ਕਰ ਦੇ, ਵੀ ਨਹੀਂ ਫਿਰ ਤੇਰੇ ਤੇ ਵੀ ਪਰਚਾ ਬਣਦਾ ਗਾ ਜੀ। ਤੇ ਕਰਕੇ ਉੱਥੇ ਬਾਜ਼ਾਰਾਂ ਚ ਛੇਤਰਾਂ ਦੇ ਹਾਰ ਪਾਉਣੇ ਉਹਨਾਂ ਦੇ ਜੇ ਬੋ, ਤਾਂ ਫਿਰ ਉਹ ਕਹਿੰਦਾ ਜੀ ਫਿਰ ਮੇਰੇ ਤੇ ਪਰਚਾ ਵੀ ਸਾਡੇ ਦੀ ਪਾ ਸਕਦੇ ਹੋ ਤੁਸੀਂ, ਉਹਨਾਂ ਤੇ ਤਾਂ ਤੁਸੀਂ ਪਾ ਨੀ ਸਕਦੇ, ਉਧਰੋਂ ਤਾਂ ਤੁਸੀਂ ਬੰਨੇ ਹੋਏ ਹੋ ਹਨਾ, ਤੁਸੀਂ ਪਾ ਨੀ ਸਕਦੇ, ਤੁਸੀਂ ਸਾਡੇ ਦੀ ਪਾ ਸਕਦੇ ਕੋਈ ਗੱਲ ਨੀ, ਇੱਕ ਦੀ ਥਾਂ ਤੇ 10 ਪਰਚੇ ਪਾ ਦੋ, ਪਰ ਅਸੀਂ ਇਹ ਕੰਮ ਬੰਦ ਨਹੀਂ ਕਰ ਸਕਦੇ, ਅਸੀਂ ਨਸ਼ੇ ਦੇ ਖਿਲਾਫ਼ ਬੋਲੇ ਹਾਂ ਤੇ ਬੋਲਾਂਗੇ। ਜਦੋਂ ਇਹ ਵਾਰਤਾਲਾਪ ਚੱਲ ਰਹੀ ਸੀ ਅਮਨ, ਮੇਰੀ ਗੱਲ ਸੁਣੋ, ਜਦੋਂ ਇਹ ਚੱਲ ਰਹੀ ਸੀ ਉਸ ਤੋਂ ਬਾਅਦ ਐਸਐਸਪੀ ਨੇ ਇਹ ਵੀ ਕਿਹਾ ਹੋਊਗਾ ਕਿ ਤੁਸੀਂ ਮੇਰੇ ਕੋਲ ਤਾਂ ਆ ਜਾਂਦੇ ਪਹਿਲਾਂ, ਉਦੋਂ ਬਾਅਦ ਕਰ ਲੈਂਦੇ ਜੇ ਕਰਨੀ ਸੀ, ਨਾ ਤਸੱਲੀ ਹੁੰਦੀ। ਨਹੀਂ ਜੀ ਬਾਈ ਜੀ, ਹੁਣ ਮੇਰੀ ਇੱਕ ਗੱਲ ਸੁਣੋ ਜੀ, ਹੁਣ ਸਾਨੂੰ ਇੱਕ ਵਿਅਕਤੀ ਕਹਿ ਰਿਹਾ ਵੀ ਵੀਰੇ ਘੋੜੇ ਵਿਕ ਰਹੇ ਨੇ ਸ਼ਰੇਆਮ, ਸਾਨੂੰ ਕਿਸੇ ਦਾ ਫੋਨ ਆਉਂਦਾ, ਕਿਸੇ ਸੂਤਰ ਦਾ ਫੋਨ ਆਉਂਦਾ ਕਿ ਬਾਈ ਸ਼ਰੇਆਮ ਵਿਕ ਰਹੇ ਨੇ, ਅਸੀਂ ਆਖਿਆ ਵੀ ਯਾਰ ਏਦਾਂ ਨੀ, ਕਹਿਣ ਨਾਲ ਨੀ ਗੱਲ ਬਣਦੀ, ਵੀ ਤੁਸੀਂ ਸਾਨੂੰ ਵੀ ਸਾਡੇ ਤੋਂ ਪੈਸੇ ਲੈ ਜਾਓ, ਸਾਨੂੰ ਮੰਗਵਾ ਕੇ ਦਿਓ। ਠੀਕ ਹੈ, ਉਹ ਵਿਚਾਰਾ ਜਵਾਕ ਹੀ ਸੀ ਉਹ ਵੀ, ਜੋ ਜਿਹਦਾ ਫੋਨ ਆਇਆ ਸੀ ਹਨਾ, ਆਪਾਂ ਕਿਸੇ ਦਾ ਨਾਮ ਨੀ ਲੈਂਦੇ ਇਹੋ ਜਿਹੇ ਬੰਦੇ ਦਾ, ਤੇ ਉਹਨੂੰ ਅਸੀਂ 1,000 ਰੁਪਇਆ ਦੇ ਕੇ ਭੇਜ ਤਾ ਜੀ, ਵਿਆਹ ਚੱਕ 1,000 ਰੁਪਇਆ ਤੂੰ ਮੰਗਵਾ। ਅੱਗੋਂ ਜੋ ਆਇਆ ਉਹ ਮੈਨੂੰ ਨੀ ਲੱਗਦਾ, ਮੈਨੂੰ ਇਹ ਲੱਗਦਾ 12ਵੀਂ ਕਲਾਸ ਦਾ ਜਵਾਕ ਉਹ ਹੋਣਾ ਜਿਹੜਾ ਅੱਗੋਂ ਦੇਣ ਆਇਆ ਕੈਪਸੂਲ, ਤਾਂ ਉਹਦੀ ਬਕਾਇਦਾ ਲਾਈਵ ਚ ਵੀਡੀਓ ਆਈ ਆ, ਜਦੋਂ ਆਇਆ ਉਤੋਂ ਕੈਪਸੂਲ, ਜਦੋਂ ਉਹਨੂੰ ਪੱਤਾ ਜਾਣੀ ਕਿ ਇੱਕ ਡੱਬਾ ਫੜਾਉਣ ਲੱਗਿਆ ਕੈਪਸੂਲਾਂ ਦਾ ਹਨਾ, ਤਾਂ ਉਹ ਬਕਾਇਦਾ ਸਾਰੀ ਵੀਡੀਓ ਆ, ਉਹ ਪੈਸੇ ਉਹ ਤੋਂ ਪੈਸਿਆਂ ਦੀ ਨਾਲ ਵੀਡੀਓ ਹੀ 1,000 ਰੁਪਏ ਜੋ ਅਸੀਂ ਦੇ ਕੇ ਭੇਜਿਆ ਸੀ, ਸਾਰਾ ਬਕਾਇਦਾ ਉਹਦੀ ਵੀਡੀਓਗ੍ਰਾਫੀ ਹੋਈ ਹੈ ਜੀ। ਤੇ ਉਸ ਤੋਂ ਬਾਅਦ ਉਹਨੇ ਹੀ ਦੱਸਿਆ, ਉਹਨੂੰ ਅਸੀਂ ਲਾਲਚ ਦਿੱਤਾ ਵੀ ਤੂੰ ਭਾਈ ਜਵਾਕ ਆ, ਵੀ ਸਾਨੂੰ ਪਤਾ ਵੀ ਤੂੰ ਵੱਧ ਤੋਂ ਵੱਧ ਕਮਿਸ਼ਨ ਤੇ ਕੰਮ ਕਰਦਾ ਹੋਏਗਾ ਜਾਂ ਜੋ ਵੀ ਆ, ਵੀ ਸਾਨੂੰ ਤੂੰ ਜਿੱਥੋਂ ਲੈ ਕੇ ਆਇਆ ਸਾਨੂੰ ਉਹਨਾਂ ਦਾ ਪਤਾ ਦੱਸ ਦੇ, ਵੀ ਅਸੀਂ ਤੈਨੂੰ ਕੁਛ ਨੀ ਕਹਿੰਦੇ ਹਨਾ। ਤਾਂ ਫਿਰ ਉਹਨੇ ਦੱਸਿਆ ਜੀ, ਕਹਿੰਦਾ ਜੀ ਐਂ ਕਰਕੇ ਮੈਂ ਇੱਥੇ ਇੱਕ ਅਸ਼ਵਨੀ ਆ, ਅਸ਼ਵਨੀ ਮੈਡੀਕੋਜ ਵਾਲਾ ਕੋਈ, ਉਹਤੋਂ ਮੈਂ ਲੈ ਕੇ ਆਇਆ, ਫਿਰ ਆਪਾਂ ਅਸ਼ਵਨੀ ਦੀ ਦੁਕਾਨ ਤੇ ਗਏ ਆ ਜੀ। ਤਾਂ ਉੱਥੇ ਘੱਟੋ ਘੱਟ ਜਦੋਂ ਇਹ ਫੜਿਆ ਗਾ ਨਾਲ ਮੋਹਤਵਾਰ ਬੰਦੇ ਸੀ, ਜਦੋਂ ਇਹ ਜਵਾਕ ਫੜਿਆ ਕੈਪਸੂਲਾਂ ਦਾ ਝੋਲਾ ਇਹਦੇ ਕੋਲ ਨਾਲ ਮੋਟਰਸਾਈਕਲ ਦੇ, ਦੋ ਝੋਲੇ ਇਹਦੇ ਕੋਲ ਖਾਲੀ ਝੋਲੇ ਸੀ ਜੋ ਮੈਨੂੰ ਲੱਗਦਾ ਸ਼ਾਇਦ ਪਹਿਲਾਂ ਹੀ ਇਹ ਡਿਲੀਵਰੀ ਕਰ ਚੁੱਕਿਆ ਸੀ, ਉਸ ਤੋਂ ਬਾਅਦ ਇੱਕ ਝੋਲਾ ਭਰਿਆ ਹੋਇਆ ਸੀ ਬਕਾਇਦਾ। ਠੀਕ ਹੈ, ਤਾਂ ਉੱਥੇ ਨਾਲ ਬਕਾਇਦਾ ਉੱਥੇ ਐਮ ਸੀ ਸਾਹਿਬਾਨ ਜੋ ਉਸ ਵਾਰਡ ਦੇ ਨੇ ਉਹਨਾਂ ਦੇ ਨਾਲ, ਉਹਨਾਂ ਨੇ ਨਾਲ ਫੜਵਾਇਆ ਉੱਥੇ ਕੋਲੇ। ਉੱਥੇ ਵਾਰਤਾਲਾਪ ਕੀ ਹੋਇਆ, ਦੁਕਾਨ ਤੇ ਗਏ ਜਦੋਂ ਅਸ਼ਵਨੀ, ਕੀ ਬੋਲਿਆ? ਦੁਕਾਨ ਤੇ ਗਏ ਜੀ, ਦੁਕਾਨ ਤੇ ਹੁਣ ਆਪਾਂ ਤਾਂ ਦੇਖੋ ਆਪਾਂ ਤਾਂ ਕੋਈ ਉਹਦੀ ਦੁਕਾਨ ਦੀ ਸਰਚ ਵੀ ਨੀ ਕਰ ਸਕਦੇ ਹਨਾ, ਕਿਉਂਕਿ ਸਾਡੇ ਕੋਲੇ ਕੋਈ ਅਥਾਰਟੀ ਨੀ ਹੈਗੀ ਅਸੀਂ ਕਿਸੇ ਦੀਆਂ ਜਾ ਕੇ ਸਰਚਾਂ ਕਰੀਏ ਹਨਾ। ਤਾਂ ਅਸੀਂ ਉੱਥੇ ਕੀ ਕੀਤਾ, ਉਹਨੂੰ ਕਿਹਾ ਵੀ ਭਾਈ ਤੁਸੀਂ ਚੱਲੋ ਵੀ ਤੁਹਾਡਾ ਨਾਮ ਲੈਂਦਾ ਵੀ ਚਲੋ ਥਾਣੇ ਚੱਲੋ ਸਿੱਧਾ। ਆਪਾਂ ਉੱਥਾਂ ਉਹਨਾਂ ਦੀ ਉਹਨੂੰ ਕਿਹਾ ਵੀ ਦੁਕਾਨ ਨੂੰ ਜਿੰਦਾ ਵੀ ਅਸੀਂ ਆਪ ਲੱਗ ਆਏ ਜੀ, ਮਗਰੋਂ ਵੀ ਕੋਈ ਵੀ ਮਗਰੋਂ ਕੋਈ ਉਹ ਛੇੜਖਾਨੀ ਨਾ ਕਰਦੇ ਜਾਂ ਕੋਈ ਹੋਰ ਵੀ ਐਵੇਂ ਕੱਲ ਨੂੰ ਆਪਣੇ ਤੇ ਗੱਲ ਆਵੇ ਕੋਈ ਹਨਾ, ਅਸੀਂ ਜਿੰਦਾ ਵੀ ਆਪ ਲਾ ਕੇ ਚਾਬੀਆਂ ਨਾਲ ਲੈ ਕੇ ਆਏ ਦੁਕਾਨ ਦੀਆਂ, ਜਾਣੀ ਕਿ ਸਾਰਾ ਪ੍ਰੋਪਰ। ਤਾਂ ਉਸ ਤੋਂ ਬਾਅਦ ਅਸੀਂ ਥਾਣੇ ਚ ਲਿਆ ਕੇ ਫੜਾ ਤਾ ਜੀ, ਉਹ ਕੈਪਸੂਲ ਢੇਰੀ ਕੀਤੇ ਨੇ ਥਾਣੇ ਚ ਵੀ ਆਹ ਚੱਕੋ ਜੀ, ਆਹ ਜਵਾਕ ਫੜਿਆ ਇਹਨੇ, ਇਹਦਾ ਨਾਂ ਲੈਤਾ ਵੀ ਆਹ ਕਾਰਵਾਈ ਹੈ, ਜੋ ਕਾਰਵਾਈ ਬਣਦੀ ਅਗਲੀ ਤੁਸੀਂ ਕਰੋ। ਠੀਕ ਹੈ ਜੀ, ਇਹ ਗੱਲ ਹੋਈ ਹੈ ਜੀ। ਜੀ, ਤੇ ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਹੁਣ ਮੈਂ ਅਖੀਰ 'ਚ ਇਹੀ ਜਾਣਨਾ ਚਾਹੁੰਦਾ ਕਿ ਹੁਣ ਜਿਹੜਾ ਪਰਚਾ ਦਰਜ ਕੀਤਾ ਗਿਆ ਸਿਰਫ ਬਾਏ ਨੇਮ ਪਰਮਿੰਦਰ ਸਿੰਘ ਝੋਟੇ ਤੇ ਹੈ ਜਾਂ ਫਿਰ ਹੋਰ ਵੀ ਨਾਂ ਨਾਮਜ਼ਦ ਕੀਤੇ ਗਏ? ਨਹੀਂ ਜੀ, ਇਹ ਤੇ ਆਪਣੇ ਤਿੰਨ ਬਾਏ ਨੇਮ ਹੋਰ ਨੇ ਜੀ। ਜੀ,
ਤੇ ਬਾਕੀ ਅਣਪਛਾਤੇ ਪਏ ਨੇ, ਚਾਰ ਨੇ ਮੈਨੂੰ ਲੱਗਦਾ ਬਾਈ ਨੇਮ ਹੋਰ ਤੇ ਬਾਕੀ ਅਣਪਛਾਤੇ ਪਏ ਹੋਏ ਨੇ ਜੀ, ਮੇਰਾ ਵੀ ਨਾਮ ਹੈ ਜੀ ਇੱਕ। ਹੁਣ ਜਿਹੜਾ ਚੱਲ ਰਿਹਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ, ਜਿਸ ਦੇ ਵਿੱਚ ਲੋਕਾਂ ਦਾ ਸਾਥ ਵੀ ਦੇਖ ਰਹੇ ਹਾਂ, ਮਿਲ ਰਿਹਾ ਕਾਫੀ ਸੋਸ਼ਲ ਮੀਡੀਆ ਤੇ ਵੀ ਤੇ ਉੱਥੇ ਗਰਾਊਂਡ ਤੇ ਵੀ ਲੋਕ ਆਏ ਆ, ਹੁਣ ਕਿੱਥੇ ਕੁ ਤੱਕ ਗੱਲ ਪੁੱਜੀ ਹੋਈ ਆ, ਹੁਣ ਦੇ ਹਾਲਾਤ ਕੀ ਆ, ਆਪਣੀ ਜ਼ੁਬਾਨੀ ਦੱਸ ਦਿਓ। ਹੁਣ ਦੇ ਹਾਲਾਤ ਇਹ ਨੇ ਜੀ, ਪੱਕਾ ਮੋਰਚਾ ਕੱਲ ਦਾ ਲੱਗਿਆ ਹੋਇਆ, ਕੱਲ ਵੀ ਲੋਕਾਂ ਦਾ ਹਜੂਮ ਤੁਸੀਂ ਦੇਖਿਆ ਹੀ ਹੋਣਾ ਹਨਾ, ਸਾਰਾ ਪੰਜਾਬ ਉਤਰਿਆ ਹੋਇਆ ਸੜਕਾਂ ਤੇ, ਲੋਕ ਆਪਣੇ ਆਪਣੇ ਸ਼ਹਿਰਾਂ ਚ ਪਿੰਡਾਂ ਚ ਵੀ ਧਰਨੇ ਲਾ ਰਹੇ ਨੇ, ਆਰਤੀਆਂ ਫੂਕ ਰਹੇ ਨੇ ਹੁਣ ਹਨਾ। ਤਾਂ ਅੱਜ ਦੇ ਮੌਕੇ ਦੇ ਹਾਲਾਤ ਇੱਥੇ ਇਹ ਵੀ ਧਰਨਾ ਲੱਗਿਆ ਹੋਇਆ ਇੱਥੇ 21 ਤਰੀਕ ਤੱਕ, ਏਦਾਂ ਹੀ ਜਾਰੀ ਰਹੂਗਾ। 21 ਤਰੀਕ ਨੂੰ ਅਸੀਂ ਪੰਜਾਬ ਲੈਵਲ ਤੇ ਸਾਰਾ ਕਾਲ ਦਿੱਤੀ ਹੋਈ ਆ ਪਹਿਲਾਂ ਧਰਨੇ ਦੀ, ਤਾਂ 21 ਤਰੀਕ ਨੂੰ ਆਲ ਪੰਜਾਬ ਆਲ ਵਾਰਡ ਚੋਂ ਲੋਕ ਆ ਰਹੇ ਨੇ ਹਨਾ। ਤਾਂ ਇਹ ਆ ਵੀ ਇਹਨਾਂ ਨੂੰ ਕਰਨੀ ਪੈਣਾ ਜੀ, ਅਸੀਂ ਇਹ ਕਿਹਾ ਹੋਇਆ ਇਹਨਾਂ ਨੂੰ ਕਿ ਅਸੀਂ ਜ਼ਮਾਨਤ ਨੀ ਕਰਾਉਣੀ, ਅਸੀਂ ਝੂਸਾ ਪਰਚਾ ਰੱਦ ਕਰਵਾਵਾਂਗੇ, ਅਸੀਂ ਜ਼ਮਾਨਤਾਂ ਕਿਉਂ ਕਰਾਈਏ। ਇਹਦਾ ਉਲਝਾਉਣਾ ਚਾਹੁੰਦੇ ਨੇ ਜੀ ਵੀ ਇਹਨਾਂ ਦੀਆਂ ਤਰੀਕਾਂ ਪੈਣ ਲਾ ਦੋ, ਇਹ ਆਪੀ ਇਹ ਕੰਮ ਬੰਦ ਕਰ ਜਾਣਗੇ, ਡੇਲੀ ਤਰੀਕਾਂ ਹੋਇਆ ਕਰਨਗੀਆਂ, ਕਿੱਧਰ ਜਾਣਗੇ, ਇਹ ਤੱਕ ਚਾਹੁੰਦੀ ਇਹ ਨੇ। ਤਾਂ ਅਸੀਂ ਕਿਹਾ ਵੀ ਅਸੀਂ ਜ਼ਮਾਨਤਾਂ ਜ਼ਮੂਨਤਾਂ ਅਸੀਂ ਨੀ ਕਰਾਉਂਦੇ, ਵੀ ਅਸੀਂ ਏਦਾਂ ਹੀ ਧਰਨਾ ਲਾ ਕੇ ਅਸੀਂ ਆਪਣੇ ਲੋਕਾਂ ਦਾ ਇਕੱਠ ਕਰਕੇ ਲੋਕਾਂ ਦੀ ਆਵਾਜ਼ ਨਾਲ ਅਸੀਂ ਇਹ ਪਰਚਾ ਰੱਦ ਕਰਵਾਵਾਂਗੇ ਜੋ ਝੂਠਾ ਪਰਚਾ ਪਾਇਆ ਜੀ। ਜੀ ਜੀ, ਬਹੁਤ ਸ਼ੁਕਰੀਆ ਜੀ। ਤੁਸੀਂ ਖੁਦ ਸੁਣਿਆ ਅਮਨ ਪਟਵਾਰੀ ਕੀ ਕਹਿ ਰਹੇ ਨੇ, ਔਰ ਝੋਟੇ ਦੇ ਨਾਲ ਕਿਵੇਂ ਵਧੀਕੀਆਂ ਹੋਈਆਂ, ਕਿਵੇਂ ਉਸਨੂੰ ਰੋਕਿਆ ਗਿਆ, ਟੋਕਿਆ ਗਿਆ, ਜਿਹੜਾ ਖੁਦ ਨਸ਼ਿਆਂ ਦੀ ਦਲਦਲ ਵਿੱਚੋਂ ਨਿਕਲ ਕੇ ਨਸ਼ਿਆਂ ਦੇ ਖਿਲਾਫ਼ ਮੁਹਿੰਮ ਚਲਾ ਰਿਹਾ, ਉਸਨੂੰ ਕਿਵੇਂ ਅੰਦਰ ਬੰਦ ਕਰ ਦਿੱਤਾ ਗਿਆ। ਔਰ ਅਸ਼ਵਨੀ ਕੁਮਾਰ ਜਿਸ ਦੇ ਸਵਾਲ ਉੱਠੇ, ਹਾਲਾਂਕਿ ਇਹ ਠੀਕ ਨਹੀਂ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਜਾਵੇ, ਕਿਸੇ ਦੇ ਛਿੱਤਰਾਂ ਦੇ ਗਲ ਹਾਰ ਵਿੱਚ ਪਾਏ ਜਾਣ, ਪਰ ਲੋਕਾਂ ਨੇ ਕਿਹਾ ਕਿ ਸਾਡੇ 'ਚ ਰੋਸ ਇੰਨਾ ਆ ਗਿਆ, ਆਲੇ ਦੁਆਲੇ ਇਕੱਠ ਹੀ ਇੰਨਾ ਹੋ ਗਿਆ, ਭੀੜ ਇੰਨੀ ਹੋ ਗਈ ਕਿ ਸਾਰਾ ਗੁੱਸਾ ਉਸ ਸਟੋਰ ਮਾਲਕ ਦੇ ਉੱਤੇ ਨਿਕਲ ਗਿਆ ਜਿਹੜਾ ਮੈਡੀਕਲ ਸਟੋਰ ਤੇ ਨਸ਼ੀਲੀਆਂ ਗੋਲੀਆਂ ਵੇਚਦਾ ਸੀ, ਜਿਸ ਦੇ ਉੱਤੇ ਦੋਸ਼ ਲੱਗੇ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਅਗਲੇ ਦਿਨ ਉਹ ਖੁਦ ਦੁਕਾਨ ਤੇ ਬੈਠਾ ਸੀ, ਪੁਲਿਸ ਨੇ ਉਸਨੂੰ ਛੱਡ ਦਿੱਤਾ। ਹੁਣ ਛੱਡਿਆ ਕਿਉਂ, ਇਹ ਤੇ ਗੱਲਾਂ ਭੇਤ ਖੋਲਣਗੇ ਜਦੋਂ ਜਾਂਚ ਹੋਵੇਗੀ, ਪਰ SSP ਮਾਨਸਾ ਨੇ ਜਦੋਂ ਗ੍ਰਿਫਤਾਰੀ ਕੀਤੀ ਔਰ ਇਸ ਸਾਰੇ ਅਹਿਮ ਮੁੱਦੇ ਦੇ ਬਾਰੇ ਗੱਲਬਾਤ ਕੀਤੀ ਹੈ, SSP ਮਾਨਸਾ ਡਾਕਟਰ ਨਾਨਕ ਸਿੰਘ ਨੇ ਇੱਕ ਵੀਡੀਓ ਜਾਰੀ ਕੀਤੀ ਸੀ ਮਾਨਸਾ ਦੇ ਅਫੀਸ਼ੀਅਲ ਪੰਜਾਬ ਪੁਲਿਸ ਦੇ ਪੇਜ ਦੇ ਉੱਤੇ, ਉਸ ਦੀ ਜਿਹੜੀ ਗੱਲਬਾਤ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। 12 ਜੁਲਾਈ 2023 ਦਾ ਇੰਸੀਡੈਂਟ ਹੈ ਜਦੋਂ ਪਰਵਿੰਦਰ ਚੌਟਾਲਾ ਨੇ ਸਾਥੀਆਂ ਦੇ ਨਾਲ ਅਸ਼ਵਨੀ ਮੈਡੀਕਲ ਹਾਲ ਦੇ ਅੰਦਰ ਚਲਾ ਗਿਆ ਸੀ ਤੇ ਅਸ਼ਵਨੀ ਕੁਮਾਰ ਨੂੰ ਦੁਕਾਨ ਦੇ ਵਿੱਚੋਂ ਲੈ ਕੇ ਮਾਰਕੀਟ ਦੇ ਵਿੱਚ ਘੁੰਮਦੇ ਅਰੇ ਗੱਲ ਵਿੱਚ ਜੁੱਤੀਆਂ ਦਾ ਹਾਰ ਪਾਇਆ ਸੀ ਤੇ ਉਸ ਤੋਂ ਬਾਅਦ ਸ਼੍ਰੀ ਟੂ ਥਾਣੇ ਲੈ ਰਿਹਾ ਸੀ। ਉੱਥੇ ਆ ਕੇ ਇਹਨੇ ਕੰਪਲੇਂਟ ਦਿੱਤੀ ਸੀ ਕਿ ਇਹਨੇ ਕਿਸੇ ਬੰਦੇ ਨੂੰ ਅੱਗੇ ਸਿਗਨੇਚਰ ਕੈਪਸੂਲ ਜਿਹੜੇ ਕਿ 144 ਦੇ ਆਰਡਰ ਦੇ ਅੰਦਰ ਬੈਂਡ ਨੇ ਜ਼ਿਲ੍ਹਾ ਮਾਨਸਾ ਵਿੱਚ, ਔਰ ਤੋਂ NTPS 'ਚ ਨਹੀਂ ਆਉਂਦੇ ਬਟ 144 ਦੇ ਅੰਡਰ ਬੈਂਡ ਨੇ, ਉਹ ਇੱਥੋਂ ਰਿਕਵਰ ਹੋਏ ਸੀ। ਆਪਣੇ 188 ਦਾ ਪਰਚਾ ਦਿੱਤਾ ਸੀ ਅਸ਼ਵਨੀ ਕੁਮਾਰ ਦੇ ਖਿਲਾਫ਼, 141 ਨੰਬਰ FIR ਸ਼੍ਰੀ ਟੂ ਥਾਣੇ 'ਚ। ਇਸ ਸਾਰੇ ਇੰਸੀਡੈਂਟ ਦੀ ਵੀਡੀਓ ਫੇਸਬੁੱਕ 'ਤੇ ਅਤੇ ਬਾਕੀ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਸੀ। ਉਸ ਵੀਡੀਓ ਦਾ ਕੋਗਨੀਸੈਂਸ ਲੈਂਦੇ ਹੋਏ 142 ਨੰਬਰ FIR ਪਰਵਿੰਦਰ ਦੇ ਖਿਲਾਫ਼ ਅਤੇ 6 ਸਾਥੀਆਂ ਦੇ ਖਿਲਾਫ਼ ਅਤੇ ਬਾਕੀ ਅਣਪਛਾਤੇ ਲੋਕ ਜਿਹੜੇ ਇਹਦੇ ਨਾਲ ਸੀ ਉਸ ਦਿਨ, ਉਹਨਾਂ 'ਤੇ ਅਸੀਂ ਦਰਜ ਕੀਤੀ ਅੰਡਰ ਸੈਕਸ਼ਨ 355, 451, 148, 149 ਅਤੇ ਉਹਦੇ ਵਿੱਚ ਅੱਜ ਸਵੇਰੇ ਪਰਵਿੰਦਰ ਉਸ ਝੋਟੇ ਨੂੰ ਅਸੀਂ ਗ੍ਰਿਫਤਾਰ ਕੀਤਾ। ਜਿਹੜੇ ਬਾਕੀ ਨਾਮਜ਼ਦ ਇਹਦੇ ਸਾਥੀ ਨੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ, ਜਿਹੜੇ ਅਣਪਛਾਤੇ ਨੇ ਉਹਨਾਂ ਨੂੰ ਵੀ ਆਈਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ਼ ਕਾਰਵਾਈ ਕੀਤੀ ਜਾਊਗੀ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਜਿਹੜਾ ਇੰਸੀਡੈਂਟ 12 ਤਰੀਕ ਦਾ ਹੋਇਆ ਸੀ ਉਹਦੇ ਵਿੱਚ ਪਰਵਿੰਦਰ ਵੱਲੋਂ ਅਤੇ ਉਸਦੇ ਜਿਹੜੇ ਬਾਕੀ ਸਾਥੀ ਸੀ ਉਹਨਾਂ ਵੱਲੋਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਗਿਆ, ਲੋਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਵੇਂ ਕਿ 148 ਮਿਲਜਾ ਜਿਹੜੀ ਲੱਗੀ ਹੈ, ਇਹਨਾਂ ਕੋਲ ਲਾਠੀਆਂ ਸੀ, ਆਮ ਵੈਪਨ ਸੀਗੇ, ਇਸ ਕਰਕੇ ਇਹਨਾਂ 'ਤੇ ਲਾਈ ਗਈ। ਅਤੇ ਇਸ ਇੰਸੀਡੈਂਟ ਨੂੰ ਸੀਰੀਅਸਲੀ ਲੈਂਦੇ ਹੋਏ ਮੈਂ ਕਹਿਣਾ ਚਾਹੂੰਗਾ ਕਿ ਕਿਸੇ ਨੂੰ ਵੀ ਲੋਅ ਐਂਡ ਆਰਡਰ ਖਰਾਬ ਕਰਨ ਦੀ ਇਜਾਜ਼ਤ ਨਹੀਂ ਹੈ, ਲੋਅ ਐਂਡ ਆਰਡਰ ਮੇਨਟੇਨ ਕੀਤਾ ਜਾਊਗਾ ਹਰ ਕੀਮਤ 'ਤੇ, ਅਤੇ ਜਿਹੜਾ ਵੀ ਬੰਦਾ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ ਉਹਦੇ ਖਿਲਾਫ਼ ਕਾਰਵਾਈ ਕੀਤੀ ਜਾਊਗੀ। ਨਾਲ ਹੀ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਮਾਨਸਾ ਪੁਲਿਸ, ਪੰਜਾਬ ਪੁਲਿਸ ਕਮਿਟਿਡ ਹੈ ਨਸ਼ੇ ਖਤਮ ਕਰਨ ਲਈ, ਨਸ਼ਿਆਂ ਦੇ ਖਿਲਾਫ਼ ਕਾਰਵਾਈ ਕਰਨ ਲਈ। ਅਸੀਂ ਪਰਚੇ ਦੇ ਰਹੇ ਹਾਂ, ਪਰਚੇ ਦਰਜ ਕੀਤੇ ਜਾ ਰਹੇ ਹੈ, ਕਾਫ਼ੀ ਹੱਦ ਤੱਕ ਕੰਟਰੋਲ ਹੈ, ਅਸੀਂ ਕਮਿਟਿਡ ਹਾਂ ਕਿ ਨਸ਼ਾ ਖਤਮ ਕਰਾਂਗੇ ਮਾਨਸਾ ਜ਼ਿਲ੍ਹੇ ਵਿੱਚ, ਉਹਦੇ ਤਰਫ਼ ਅਸੀਂ ਕੰਮ ਵੀ ਕਰ ਰਹੇ ਹਾਂ। ਲੋਕਾਂ ਦੀ ਵੀ ਸਪੋਰਟ ਵਾਸਤੇ ਮੈਂ ਕਹੂੰਗਾ ਕਿ ਲੋਕ ਸਾਨੂੰ ਸਪੋਰਟ ਕਰਨ ਇਸ ਵਾਰ ਵਿੱਚ, ਜਿਹੜਾ ਅਸੀਂ ਡਰੱਗਸ ਦੇ ਖਿਲਾਫ਼ ਸ਼ੁਰੂ ਕੀਤਾ, ਜਿਹੜੀ ਅਸੀਂ ਲੜਾਈ ਕਰ ਰਹੇ ਹਾਂ ਡਰੱਗਸ ਦੇ ਖਿਲਾਫ਼, ਪਰ ਐਟ ਦ ਸੇਮ ਟਾਈਮ ਕੋਈ ਵੀ ਬੰਦਾ ਇਸ ਦੀ ਆੜ ਲੈਂਦੇ ਹੋਏ ਕਾਨੂੰਨ ਨੂੰ ਜੇ ਆਪਣੇ ਹੱਥ 'ਚ ਲਊਗਾ ਤਾਂ ਉਹਦੇ ਖਿਲਾਫ਼ ਕਰਵਾਈ। ਤਾਂ ਤੁਸੀਂ ਸੁਣਿਆ SSP ਮਾਨਸਾ ਡਾਕਟਰ ਨਾਨਕ ਸਿੰਘ ਕੀ ਕਹਿ ਰਹੇ ਨੇ, ਉਹਨਾਂ ਨੇ 2-3 ਮੋਟੀਆਂ ਗੱਲਾਂ ਕਹੀਆਂ। ਇੱਕ ਤਾਂ ਇਹ ਕਿ ਨਸ਼ਿਆਂ ਨੂੰ ਰੋਕਣ ਦੀ ਆੜ ਦੇ ਵਿੱਚ ਕੋਈ ਕਾਨੂੰਨ ਹੱਥ ਵਿੱਚ ਲੈਂਦਾ ਉਸਦੇ ਖਿਲਾਫ਼ ਕਾਰਵਾਈ ਬਣਦੀ ਹੈ। ਦੂਜਾ ਉਹਨਾਂ ਨੇ ਕਿਹਾ ਕਿ ਨਸ਼ੇ ਰੋਕਣ ਦੇ ਲਈ ਅਸੀਂ ਕਮਿਟਡ ਹਾਂ, ਮਾਨਸਾ ਪੁਲਿਸ, ਪੰਜਾਬ ਪੁਲਿਸ, ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ, ਜਿਹੜਾ ਕਾਨੂੰਨ ਨੂੰ ਹੱਥ ਵਿੱਚ ਲੈਂਦਾ ਸਾਰਿਆਂ ਖਿਲਾਫ਼ ਕਾਰਵਾਈ ਬਣਦੀ ਹੈ।
ਲੋਕਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਸਾਡਾ ਸਾਥ ਦਿਓ ਤੇ ਅਸੀਂ ਨਸ਼ੇ ਖਤਮ ਕਰਾਂਗੇ। ਪਰ ਇਸ ਤੋਂ ਪਹਿਲਾਂ ਦੀ ਗੱਲ ਇਹ ਹੈ ਕਿ ਜਦੋਂ ਇਹ ਸਾਰੀਆਂ ਅਪੀਲਾਂ ਨੇ ਦਲੀਲਾਂ ਨੇ ਫਿਰ ਨਸ਼ੇ ਖਤਮ ਕਿਉਂ ਨਾ ਹੋਏ? ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਪਰਮਿੰਦਰ ਸਿੰਘ ਝੋਟਾ ਤੇ ਉਸਦੇ ਸਾਥੀਆਂ ਖਿਲਾਫ਼ ਉਹ ਪਰਚਾ ਸੀ ਕਿਉਂ ਦਰਜ ਕੀਤਾ, ਕਿਵੇਂ ਛਿੱਤਰਾਂ ਦਾ ਹਾਰ ਪਾ ਕੇ ਅਸ਼ਵਨੀ ਕੁਮਾਰ ਜਿਹੜਾ ਸਟੋਰ ਮਾਲਕ ਸੀ ਮੈਡੀਕਲ ਸਟੋਰ ਉਸਨੂੰ ਸ਼ਹਿਰ ਦੇ ਵਿੱਚ ਬਾਜ਼ਾਰ 'ਚ ਘੁਮਾਇਆ ਗਿਆ, ਸਰਾਸਰ ਗਲਤ ਸੀ। ਇਸੇ ਕਰਕੇ ਸੈਕਸ਼ਨ 355-148 ਦੇ ਤਹਿਤ ਤੱਕ ਵੀ ਕਾਰਵਾਈ ਕਰਨੀ ਪਈ। ਉਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ ਨੇ। ਇੱਕ ਪਾਸੇ ਅਮਨ ਪਟਵਾਰੀ ਕਹਿ ਰਿਹਾ ਕਿ SSP ਸਾਨੂੰ ਕਹਿੰਦਾ ਕਿ ਤੁਸੀਂ ਇਹ ਕੰਮ ਛੱਡ ਦਿਓ, ਦੂਜੇ ਪਾਸੇ ਸਹਿਯੋਗ ਦੀ ਮੰਗ ਹੋ ਰਹੀ ਹੈ। ਇਹ ਗੱਲ ਗੁੰਝਲਦਾਰ ਬਣਦੀ ਜਾ ਰਹੀ ਹੈ, ਇਹ ਸੁਲਝੇਗੀ ਕਿਵੇਂ? ਜਾਂ ਲੋਕ ਆਪ ਮੁਹਾਰੇ ਜਾਣਦੇ ਆ ਸਹੀ ਕੌਣ ਹੈ ਗਲਤ ਕੌਣ ਹੈ। ਤੁਸੀਂ ਇਹ ਸਾਰੀ ਗੱਲਬਾਤ ਤੋਂ ਕੀ ਅੰਦਾਜ਼ਾ ਲਾਉਂਦੇ ਹੋ? ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਫਿਲਹਾਲ ਅਸੀਂ ਇਹ ਰਿਪੋਰਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰਕਾਰ SSP ਦੇ ਦਫ਼ਤਰ ਦੇ ਵਿੱਚ ਅੰਦਰਲੀਆਂ ਗੱਲਾਂ ਕੀ ਹੋਈਆਂ ਅਤੇ ਬਾਹਰ ਜੋ ਦੱਸਿਆ ਜਾ ਰਿਹਾ ਉਹ ਕੀ ਹੈ। ਤੁਸੀਂ ਕੀ ਖੁਦ ਸੋਚਦੇ ਹੋ? ਆਪਣੀ ਰਾਏ ਅਤੇ ਆਪਣੇ ਕਮੈਂਟ ਜ਼ਰੂਰ ਸਾਂਝੇ ਕਰਿਓ। ਫਿਲਹਾਲ ਤੁਸੀਂ ਬਣੇ ਰਹੋ ABC ਪੰਜਾਬ ਦੇ ਨਾਲ।